लो भी दोस्तों असं अज पहुंच चुके हैं मैकलोडगंज के विच जो कि पहाड़ी इलाके से बनया हुआ है। ये कांगड़े के कोल पैंदा है, कांगड़ा डिस्ट्रिक्ट विच है। मकलोडगंज एक छोटा जा पिंड है, अब पिंड नहीं कह सकते वैसे पिंड बजता है पर बहुत ज्यादा सोहना है। अनु मिनी तिब्बत भी कहते हैं मकलोडगंज नूं। टूरिस्ट प्लेस है, इत्थे बहुत ज्यादा फॉरनर्स आते हैं और तिब्बती लोग पहाड़ी लोग इत्थे बहुत ज्यादा तुसीं तुहानूं देखण नूं मिलेंगे। असीं तुहानूं सारा कुछ दिखावांगे, इत्थे पूरा पहाड़ी इलाका है, झरने वगैरह तुहानूं दिखावांगे, स्विमिंग पूल दिखावांगे, इत्थे कई तिब्बती मंदिर भी बने हुए हैं, बहुत ज्यादा मंदिर बने हुए हैं, तुहानूं उह दिखावांगे। पठानकोट तक बंदा बाय ट्रेन भी आ सकता है, उस तो बाद बाय बस भी आ सकता है, बाय टैक्सी भी आ सकता है। बाय टैक्सी थोड़ा महंगा पैंदा है, जो तुसी घट बजट जाना चाहते हो तो तुसी बाय बस आ सकते हो। तो इत्थे जो होटल है लगभग 1500 तो लैके 2500 3000 3500 तक बड़े वधिया होटल मिल जाते हैं। दो चीजा बहुत मशहूर ने खान पीन वाली, इतने मोमोज से मैगी पहाड़ी इलाके की वैसे सुनिए बहुत मशहूर है, पर इतों के मोमोज वगैरह बहुत ज्यादा टेस्टी होंगे। जे तुसी मकलोडगंज जाओ तो मोमोज तो जरूर खा के जाइयो, ते साडे तां वैसे भी फेवरेट ने मोमोज ते मैगी, क्योंकि असीं खांदे रहिंदे हां। मैं ना लॉकडाउन तो बाद आपां हुण आए, बिल्कुल लॉकडाउन तो बाद असीं इधर ही सेटल होए हां, पहले इत्थे आ चुके हां और इस बार असीं चाहते सी कि असीं तुहानूं वी इह जगह घुमाइए और होटल देख सकते हो। स्टार्टिंग दे ही होटल से बने हुए ने, एक तो सामने ही पहला सब तो पहला देखो एंट्री ते एक तिब्बती मंदिर है। आज जी आपको पहला मंदिर ये वाला दिखाइए, बड़े सोहने कार दे है मंदिर बने हुए ने। बड़ा ज्यादा मुश्किल है, सानू फोन करना पैंदा एक दूजे ने भी किथे हो अगर असि सारे ग्रुप च आए होइए। बिल्कुल धर्मशाला तो आ लगभग 12 किलोमीटर दूर पैंदा है, बिल्कुल और तुहानू आराम नाल उत्थे बसेस वगैरह आम ही मिल जांदियां। यह मंदिर 1965 का बनया हुआ है, देख सकते हो बहुत ही खूबसूरत मंदिर है। ये बुद्धिस्ट मंदिर दे विच असीं सब तो पहला दिखाने ये त्रिवेल है, देखो जी ये त्रिवेल है जी, ये मान्यता रखी जाती है कि इन जिवें जिवें जो भी जो कोई घुमाता है ठीक है कहने कि उन्ने भक्त होंगे ने जो इतों के बुद्धिस्ट जी का मंदिर है। बिल्कुल नवी चीज है, ये अपने पंजाब अपन कदम भी देखने नहीं मिलती। आओ तो लोग भी दिखाने छोटे छोटे बड़े प्रकार के पाप नूं दूर करता है, जो इत्थों दे बुद्धिस्ट जी दा मतलब है।
ਦੁਕਾਨਾਂ ਹਰ ਤਰ੍ਹਾਂ ਦਾ ਸਮਾਨ ਅਵੇਲੇਬਲ ਹੋਏਗਾ ਔਰ ਇਸ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਬਹੁਤ ਹੀ ਯੂਨੀਕ ਵਾਲੀਆਂ ਔਰ ਬਹੁਤ ਹੀ ਸੋਹਣੀਆਂ ਦੇਖਣ ਨੂੰ ਬਹੁਤ ਜ਼ਿਆਦਾ ਮਿਲਣਗੀਆਂ। ਪਰ ਇੱਕ ਗੱਲ ਹੋਰ ਹੈ, ਆਮ ਬੰਦੇ ਲਈ ਇਹ ਚੀਜ਼ਾਂ ਬਹੁਤ ਕੋਸਟਲੀ ਵੀ ਹੁੰਦੀਆਂ ਹਨ, ਪਰ ਘਰ ਅਗਰ ਡੈਕੋਰੇਸ਼ਨ ਵਾਸਤੇ ਜਾਂ ਆਮ ਰੱਖਣੀਆਂ ਹੋਣ ਤਾਂ ਇਹ ਚੀਜ਼ਾਂ ਬਹੁਤ ਹੀ ਬਹੁਤ ਜ਼ਿਆਦਾ ਵਧੀਆ ਹਨ। ਫਿਰ ਸੁਣਨ ਹਾਲੇ ਤਾਂ ਮੁੰਡੇ ਬੋਲ ਦਿੰਦੇ। ਦੇਖੋ ਜੀ, ਬਹੁਤ ਹੀ ਸੋਹਣੀ ਕਲਾਕਾਰੀ, ਕੀ ਚੱਦਰਾਂ 'ਤੇ, ਕੀ ਬੰਸਰੀਆਂ 'ਤੇ, ਮਤਲਬ ਆਹੀ ਟੂਰਿਸਟ ਲੋਕ ਹੈ ਜੋ ਇਹਨਾਂ ਚੀਜ਼ਾਂ ਨੂੰ ਤਾਂ ਪਸੰਦ ਕਰਦੇ ਨੇ, ਕੋਈ ਇੱਕ ਕਲਾਕਾਰੀ ਨੂੰ ਦੇਖਦੇ ਨੇ। ਦੇਖੋ ਜੀ, ਬਹੁਤ ਹੀ ਸੋਹਣੀ ਪਸ਼ਮ ਦੀਆਂ, ਇੰਨਾ ਸੋਹਣਾ ਹੱਥ 'ਚ ਦੇਖ ਸਕਦੇ ਹੋ, ਖੁਦ ਆਪ ਆਪਣੀ ਕਲਾ ਨਾਲ ਬਣਾ ਕੇ ਵੇਚਦੇ ਨੇ। ਦੇਖ ਸਕਦੇ ਬੱਚੇ ਨੇ ਕਿੰਨੀਆਂ ਸੋਹਣੀਆਂ ਸੋਹਣੀਆਂ ਸੋਕਸ, ਬਹੁਤ ਹੀ ਸੋਹਣਾ ਜੋੜਾ। ਦੇਖੋ ਜੀ, ਜਿਵੇਂ ਤੁਸੀਂ ਪੰਜਾਬ ਦੇ ਵਿੱਚ ਆਮ ਆਪਣੀਆਂ ਸ਼ੋਪਸ 'ਤੇ ਦੇਖੇ ਹੋਣਗੇ, ਕੁਛ ਗੁੱਡੇ ਗੁੱਡੀਆਂ ਇਸ ਤਰ੍ਹਾਂ ਦੇ ਹੁੰਦੇ ਨੇ, ਔਰ ਇੱਥੇ ਬੁੱਧਿਸਟ ਨੇ ਦੇਖੋ ਆਪਣੇ ਵੀ ਉਸ ਹਿਸਾਬ ਨਾਲ ਦੇਖੋ ਬਣਾਏ ਹੋਏ ਨੇ। ਤੁਹਾਨੂੰ ਪਤਾ ਕਰਾਟਿਆਂ 'ਚ ਮਸ਼ਹੂਰ ਹੁੰਦੇ ਨੇ, ਦੇਖੋ ਕਿਸੇ ਨੇ ਕਰਾਟਿਆਂ ਵਾਲੇ ਜੇ, ਹੋਰ ਤੁਸੀਂ ਆਪਣੇ ਪੰਜਾਬ ਦੇ ਵਿੱਚ ਬੁੱਧਿਸਟ ਦਾ ਨਹੀਂ ਦੇਖਿਆ ਹੋਏਗਾ, ਪਰ ਇੱਥੇ ਬੁੱਧਿਸਟ ਦੇ ਆਪਣੇ ਪੰਜਾਬ ਵਿੱਚ ਇਸ ਤਰ੍ਹਾਂ ਦੇ ਹੁੰਦੇ ਨੇ। ਔਰ ਇੱਥੇ ਬੁੱਧਿਸਟ ਦੇ ਦੇਖੋ ਕਿੰਨੇ ਸੋਹਣੇ ਬਣਾਏ ਕਿ ਆਹ ਬਜ਼ੁਰਗ ਲੇਡੀਜ਼ ਲੇਡੀਜ਼ ਦੇ ਬਹੁਤ ਜ਼ਿਆਦਾ ਸੋਹਣਾ। ਲੋ ਵੀ ਦੋਸਤੋ, ਅਸੀਂ ਮੈਕਲੋੜਗੰਜ ਦੀ ਤੁਹਾਨੂੰ ਮਾਰਕੀਟ ਦਿਖਾਉਣ ਜਾ ਰਹੇ ਹਾਂ। ਇਹ ਹੈ ਬਖਸ਼ੂ ਮਾਰਕੀਟ, ਇੱਥੋਂ ਮੇਨ ਸਾਰੀ ਮਾਰਕੀਟ ਵਗੈਰਾ ਸ਼ੁਰੂ ਹੁੰਦੀਆਂ, ਅੱਗੋਂ ਅੱਗੇ ਜਾ ਕੇ ਤੁਹਾਨੂੰ ਝਰਨਾ ਵੀ ਦੇਖਣਾ। ਬਹੁਤ ਹੀ ਵਧੀਆ ਮਾਰਕੀਟਸ ਨੇ, ਅਗਰ ਖਾਣ ਪੀਣ ਦਾ ਵੀ ਤੁਸੀਂ ਦੇਖ ਸਕਦੇ ਹੋ, ਇੱਥੋਂ ਦਾ ਸਾਫ ਖਾਣਾ ਪੀਣਾ ਬਹੁਤ ਜ਼ਿਆਦਾ ਟੇਸਟੀ ਹੁੰਦਾ। ਹੋਟਲ 'ਚ ਇੱਥੇ ਕਾਫੀ ਜ਼ਿਆਦਾ ਵਧੀਆ ਨੇ, ਤੁਹਾਨੂੰ ਖਾਣ ਪੀਣ ਦੀ ਹਰ ਚੀਜ਼ ਇੱਥੇ ਅਵੇਲੇਬਲ ਮਿਲੇਗੀ। ਜੀ, ਖਾਣ ਪੀਣ ਦੀ ਸਟਾਰਟਿੰਗ ਹੋ ਚੁੱਕੀ ਹੈ, ਅਤੇ ਸਾਰਾ ਪਹਿਲੇ ਗੋਲ ਗੱਪੇ ਜੋ ਕਿ ਕੁੜੀਆਂ ਦੇ ਵੈਸੇ ਹੀ ਫੇਵਰੇਟ ਹੁੰਦੇ ਨੇ ਗੋਲ ਗੱਪੇ। ਥੈਂਕ ਯੂ। ਇਹ ਹੈਗੀ ਹੈ ਬਖਸ਼ੂ ਮਾਰਕੀਟ, ਬਖਸ਼ੂ ਮਾਰਕੀਟ ਤੋਂ ਹੁੰਦੇ ਹੋਏ ਆਪਾਂ ਚੰਨੇ ਦੀ ਤਰਫ ਜਾ ਰਹੇ ਹਾਂ ਜੋ ਕਿ ਮਕਲੋੜਗੰਜ ਦਾ ਫੇਮਸ ਚੰਨਾ ਹੈ। ਜੇ ਮਕਲੋੜਗੰਜ ਆਇਓ ਤਾਂ ਚੰਨਾ ਜ਼ਰੂਰ ਵੇਖ ਕੇ ਜਾਇਓ, ਕਿਉਂਕਿ ਸਭ ਨਾਲ ਮੇਨ ਚੀਜ਼ ਚੰਨਾ ਹੈ। ਮਕਲੋੜਗੰਜ ਢਾਬਿਆਂ ਦੀ ਕੋਈ ਕਮੀ ਨਹੀਂ, ਖਾਸ ਕਰਕੇ ਪੰਜਾਬੀ ਢਾਬਿਆਂ ਦੀ। ਰਸਤੇ ਵਿੱਚ ਤੁਹਾਨੂੰ ਇੱਕ ਸਵਿਮਿੰਗ ਪੂਲ ਵੀ ਮਿਲੇਗਾ ਜਿੱਥੇ ਤੁਸੀਂ ਦੇਖ ਰਹੇ ਹੋ ਕਿ ਕਾਫੀ ਲੋਕ ਨਹਾਉਂਦੇ ਵੀ ਨੇ, ਕੁਛ ਲੋਕ ਇੱਥੇ ਨਹਾਉਂਦੇ ਨੇ ਅਤੇ ਕੁਛ ਲੋਕ ਝਰਨੇ 'ਤੇ ਨਹਾਉਂਦੇ ਨੇ। ਲਓ ਜੀ, ਮੈਡਮ ਆਪਦਾ ਮਸਤੀ ਨਾਲ ਐਸ ਕ੍ਰੀਮ ਖਾਂਦੇ ਹੋਏ ਅਤੇ ਇੰਜੋਏ ਕਰਦੇ ਹੋਏ ਵੇ ਟੂ ਵਾਟਰਫਾਲ। ਲਓ ਜੀ, ਤੁਸੀਂ ਦੇਖ ਰਹੇ ਹੋ ਝਰਨਾ, ਜਿਹੜਾ ਮਸ਼ਹੂਰ ਝਰਨਾ ਹੈ ਮਕਲੋੜਗੰਜ ਦਾ। ਬਿਲਕੁਲ, ਔਰ ਤੁਸੀਂ ਦੇਖ ਸਕਦੇ ਹੋ ਸਾਰੇ ਲੋਕ ਕਿਵੇਂ ਪਾਣੀ ਦੇ ਵਿੱਚ, ਬੱਚੇ ਵੀ ਵੱਡੇ ਵੀ ਸਭ ਇੰਜੋਏ ਕਰ ਰਹੇ ਨੇ। ਔਰ ਦੇਖੋ ਇਹ ਬਹੁਤ ਜ਼ਿਆਦਾ ਵੱਡਾ ਹੈਗਾ, ਉੱਪਰ ਤੱਕ ਹੈਗਾ ਇਹ ਝਰਨੇ ਦਾ, ਬਿਲਕੁਲ ਉੱਪਰ ਤੱਕ। ਅਸੀਂ ਉੱਪਰ ਜਾ ਕੇ ਵੀ ਤੁਹਾਨੂੰ ਸਾਰਾ ਦਿਖਾਵਾਂਗੇ, ਫਿਲਹਾਲ ਅਸੀਂ ਨੀਚੇ ਤੋਂ ਤੁਹਾਨੂੰ ਤਾਂ ਕਰਕੇ ਸਾਰਾ ਦਿਖਾ ਰਹੇ ਹਾਂ ਕਿ ਤੁਸੀਂ ਦੇਖ ਸਕੋ ਉੱਪਰ ਪਹਾੜੀਆਂ, ਔਰ ਨੀਚੇ ਇੰਨੇ ਲੰਬੇ ਝਰਨੇ ਤੱਕ ਲੋਕ ਵੱਖ ਵੱਖ ਜਗ੍ਹਾ 'ਤੇ ਇੰਜੋਏ ਕਰ ਰਹੇ ਨੇ, ਪਾਣੀ ਵਿੱਚ ਖੜ੍ਹ ਕੇ, ਕੋਈ ਪੱਥਰਾਂ 'ਤੇ ਖੜ੍ਹ ਕੇ, ਬੱਚੇ ਵੱਡੇ ਸਭ, ਮਤਲਬ ਪੂਰੀ ਸੇਫ ਜਗ੍ਹਾ ਵੀ ਹੈ ਔਰ ਬਹੁਤ ਅੱਛੀ ਜਗ੍ਹਾ, ਇੱਕ ਟੂਰਿਸਟ ਪਲੇਸ ਪੂਰਾ ਘੁੰਮਣ ਵਾਸਤੇ। ਔਰ ਤੁਸੀਂ ਦੇਖ ਰਹੇ ਹੋ ਉੱਥੇ ਇੱਕ ਬੱਚੇ ਨੇ ਹੁਣੇ ਰਾਫਟਿੰਗ ਵੀ ਕੀਤੀ ਹੈ। ਮੈਨੂੰ ਲੱਗਦਾ ਜਿੱਥੇ ਤੱਕ ਅਸੀਂ ਜਾਣਾ ਹੈ ਉਹ ਲਗਭਗ ਇੱਥੋਂ ਦੀ 2 ਕਿਲੋਮੀਟਰ ਜਾਂ 1.5 ਕਿਲੋਮੀਟਰ ਦੇ ਏੜਗੜ ਪੈਂਦਾ ਹੋਏਗਾ। ਬਿਲਕੁਲ, ਔਰ ਰੁਕ ਰੁਕ ਕੇ ਜਾਵਾਂਗੇ ਤਾਂ ਵੈਸੇ ਟਾਈਮ ਲੱਗਦਾ ਜੀ। ਬਿਲਕੁਲ। ਲੋ ਵੀ ਦੇਖੋ ਦੋਸਤੋ, ਮੇਰੀ ਫਰੈਂਡ ਮੇਰੀ ਹੈ ਜੋ ਕਿ ਮਤਲਬ ਜੈਪੁਰ ਵਾਲੀ ਸਾਈਡ ਤੋਂ ਹੈ, ਔਰ ਅਚਾਨਕ ਇੱਥੇ ਅਜਮੇਰ ਜੈਪੁਰ ਵਾਲੀ ਸਾਈਡ 'ਤੇ, ਅਜਮੇਰ ਪੁਸ਼ਕਰ ਤੁਸੀਂ ਸੁਣਿਆ ਹੋਏਗਾ, ਅਜਮੇਰ ਵਾਲੀ ਜਗ੍ਹਾ ਤੋਂ ਹੈ, ਔਰ ਅੱਜ ਅਸੀਂ ਕਾਫੀ ਦੇਰ ਤੋਂ ਬਾਅਦ ਅਚਾਨਕ ਇੱਥੇ ਮਿਲੇ ਹਾਂ।
ਔਰ ਉਹ ਵੀ ਇੰਨੇ ਵਧੀਆ ਮਤਲਬ ਤੁਸੀਂ ਦੇਖੋ ਘੁੰਮਣ ਫਿਰਨ ਇਹ ਵੀ ਆਏ ਹੋਏ ਨੇ ਘੁੰਮਣ ਫਿਰਨ ਅਸੀਂ ਆਏ ਹਾਂ ਔਰ ਸਾਨੂੰ ਮਿਲ ਕੇ बहुत ज्यादा खुशी हुई है क्योंकि हम लोग बहुत समय बाद मिले हैं। बहुत समय पहले हम लोग लुक सेवा करते थे, तब जॉनी भी मेरी जैसी हेयर कट थे इसके, और जब मैंने इसको बाद में देखा तो जीजू के साथ देखा और बड़ी प्यारी लग रही है जॉनी। और हाँ, और इन्होंने बता दिया कि फ्यूचर के बीच ये भी मेरे वांगू चेंज होने वाली है। ओ नो नो नो, आई एम सिंगल। ये भी चेंज होगी, और जिवें मैं कहती सी पहला कि मैं कदे नहीं चेंज होना, और अगर मैं चेंज हो सकती हूं तो ये भी होएगी पक्का। ही और हो सकता है, और ये लोग हमारे फ्रेंड रहे, ये लोग फ्रेंड रहे। क्योंकि ਅਸੀਂ ਫਰੈਂਡ ਇੰਜੋਏ ਵੀ ਕਰ ਰਹੇ ਆ, ਮੌਸਮ ਦਾ ਵੀ, ਘੁੰਮਣ ਫਿਰਨ ਦਾ ਵੀ, ਔਰ ਫਰੈਂਡ ਸਰਕਲ ਵੀ ਬਹੁਤ ਅਲੱਗ ਅਲੱਗ ਮਿਲ ਰਿਹਾ ਹੈ। फाइनली दोस्तों असीं उत्थे पहुंच चुके हैं झरने वाली जगह ते। देख सकते हो तुसीं किन्ने कु टूरिस्ट इत्थे हन, सब इत्थे आके पूरी मस्ती नाल फोटोज करवाउण च लगे हुए हन, कोई अगे जाके नहाउण विच भी लग्या होया है, और मेनली इत्थे बहुत ज़्यादा कपल्स आए हुए ने। देख सकते हो बच्चे भी, देखो ਵਿੱਚ ਪਾਣੀ ਦੇ ਫੁੱਲ ਇੰਜੋਏ ਕਰ ਰਹੇ ਨੇ ਛੋਟੇ ਛੋਟੇ ਬੱਚੇ ਵੀ। ਦੇਖੋ ਹਿੰਮਤ ਹੀ ਇਹ ਪੇਰੈਂਟਸ ਦੀ। ਵੈਸੇ ਤੁਸੀਂ ਇੱਥੇ ਜਦੋਂ ਮਰਜ਼ੀ ਆ ਸਕਦੇ ਹੋ ਮੰਗਲੋੜਗੰਜ, ਪਰ ਮੋਸਟਲੀ ਇੱਥੇ ਆਉਣ ਦਾ ਜਿਹੜਾ ਟਾਈਮ ਹੈ ਉਹ ਅਕਤੂਬਰ ਤੋਂ ਮਾਰਚ ਦੇ ਵਿੱਚ ਹੈ, ਕਿਉਂਕਿ ਉਹ ਤੁਹਾਨੂੰ ਉੱਥੇ ਸਨੋਫਾਲ ਵੀ ਮਿਲ ਸਕਦੀ ਹੈ। ਬਿਲਕੁਲ, ਔਰ ਇਹ ਸਭ ਤੋਂ ਮੇਨ ਜਗ੍ਹਾ ਹੈਗੀ ਇੱਥੇ ਦੀ। ਤੁਸੀਂ ਝਰਨਾ ਦੇਖੋ ਕਿੰਨਾ ਕੁ ਬਹੁਤ ਸੋਹਣਾ ਝਰਨਾ ਲੱਗ ਰਿਹਾ ਹੈ। ਇੱਥੋਂ ਹੀ ਇਹ ਝਰਨੇ ਦਾ ਸਾਰਾ ਪਾਣੀ ਇਹਨਾਂ ਪੱਥਰਾਂ ਵਿੱਚੋਂ ਵੀ ਹੋ ਕੇ ਜਾ ਰਿਹਾ ਹੈ, ਔਰ ਇਹ ਝਰਨੇ ਦੀ ਦੇਖੋ ਇੱਕ ਹੋਰ ਖਾਸੀਅਤ ਇੱਥੇ, ਵੈਸੇ ਫੋਟੋਸ 'ਤੇ ਉਹਦਾ ਤਾਂ ਇੰਜੋਏ ਹੋ ਰਿਹਾ, ਲੋਕ ਉੱਪਰ ਦੇਖੋ ਲੋਕ ਖਾਣ ਪੀਣ ਦਾ ਵੀ ਆਸੇ ਪਾਸੇ ਬੈਠ ਕੇ ਦੇਖਣ ਦਾ, ਦੂਜਿਆਂ ਨੂੰ ਖਾਣ ਪੀਣ ਦਾ ਫੁੱਲ ਇੰਜੋਏ ਕਰ ਰਹੇ ਨੇ, ਮਤਲਬ ਕਿਆ ਬਾਤ ਹੈ, ਬਸ ਵਾਹ ਜੀ ਵਾਹ। ਉੱਪਰ ਆਉਂਦਿਆਂ ਦੇ ਥੋੜ੍ਹੀ ਬਹੁਤ ਥਕਾਵਟ ਜ਼ਰੂਰ ਹੋ ਗਈ, ਪਰ ਧੰਨ ਹੈ ਉਹ ਪੇਰੈਂਟਸ ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਗੋਦੀਆਂ ਚੱਕ ਕੇ ਉਹਨੇ ਛੋਟੇ ਛੋਟੇ ਰਸਤਿਆਂ ਤੋਂ ਮਤਲਬ ਲੈ ਕੇ ਆਏ ਹੋਏ ਨੇ। ਲਓ ਜੀ, ਅਸੀਂ ਝਰਨਾ ਦੇਖ ਕੇ ਉੱਪਰ ਆ ਚੁੱਕੇ ਹਾਂ। ਉੱਪਰ ਹੈਗਾ ਸ਼ਿਵਾ ਕੈਫੇ, ਇੱਥੇ ਕੋਈ ਕੋਈ ਆਉਂਦਾ ਹੈ ਕਿਉਂਕਿ ਮੋਸਟਲੀ ਲੋਕ ਵਾਪਸ ਮੁੜ ਜਾਂਦੇ ਨੇ ਝਰਨਾ ਵੇਖ ਕੇ ਹੀ, ਅਤੇ ਆਹ ਰਸਤਾ ਤੁਸੀਂ ਦੇਖ ਸਕਦੇ ਹੋ ਕਿਉਂਕਿ ਝਰਨੇ ਤੱਕ ਹੀ ਆਉਂਦੇ ਆਉਂਦੇ ਬਹੁਤ ਲੋਕ ਥੱਕ ਜਾਂਦੇ ਨੇ, ਔਰ ਅਸੀਂ ਵੀ ਹੁਣ ਇੰਨੀ ਉੱਪਰ ਆਏ ਹਾਂ, ਥੋੜ੍ਹਾ ਬਹੁਤ ਥੱਕੇ ਹਾਂ, ਬਟ ਕੋਈ ਗੱਲ ਨਹੀਂ, ਸਾਡਾ ਜਦੋਂ ਆਪਦਾ ਹੈਗਾ ਅਸੀਂ ਹੌਸਲੇ ਬੁਲੰਦ ਨੇ, ਸਾਡੇ ਹੌਸਲੇ ਬੁਲੰਦ ਨੇ ਕਿਉਂਕਿ ਅੱਗੇ ਵੀ ਲਾਈਫ 'ਚ ਵਿੱਚ ਬਹੁਤ ਪਹਾੜ ਚੜ੍ਹਨੇ ਨੇ, ਔਰ ਜਾਵਾਂਗੇ ਬਿਲਕੁਲ ਜਿੰਨੀ ਉੱਪਰ ਤੱਕ ਜੋ ਵੀ ਦੇਖਣ ਨੂੰ ਹੈਗਾ ਸਭ ਕੁਝ ਦੇਖਾਂਗੇ ਵੀ, ਤੁਹਾਨੂੰ ਵੀ ਦਿਖਾਵਾਂਗੇ, ਔਰ ਆਓ ਆਪਾਂ ਇਸ ਰਸਤੇ ਤੋਂ ਹੁੰਦੇ ਹੋਏ ਜਾਈਏ। ਲਓ ਵੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਖਾਣ ਪੀਣ ਅਤੇ ਪਹਾੜਾਂ ਵਿੱਚ ਆ ਕੇ ਮੈਗੀ ਦੋਸਤੋ, ਜਿਵੇਂ ਕਿ ਤੁਹਾਨੂੰ ਦੱਸਿਆ ਸੀ ਇੱਥੋਂ ਦੇ ਮੋਮੋਸ ਬਹੁਤ ਜ਼ਿਆਦਾ ਮਸ਼ਹੂਰ ਨੇ, ਵੀਰੇ ਕਿੰਨਾ ਕੁ ਟਾਈਮ ਲੱਗੂਗਾ? ਬਸ ਲੱਗਿਆ ਹੋਈ, ਬਸ ਹੋ ਗਿਆ, ਅਸੀਂ 2 ਪਲੇਟ ਮੋਮੋਸ ਤਿਆਰ ਕਰਵਾ ਰਹੇ ਹਾਂ, ਔਰ ਮੋਮੋਸ ਇੱਥੋਂ ਦੇ ਬਹੁਤ ਹੀ ਸੁਪਰ ਹੁੰਦੇ ਨੇ, ਔਰ ਬਸ ਮੇਰੇ ਤਾਂ ਜਲਦੀ ਜਲਦੀ ਖਾਣ ਲੱਗ ਚਾਹੇ ਜਾ ਰਹੇ, ਬੱਚੇ ਵੀ ਤਿਆਰ ਹੋ ਰਹੇ ਨੇ, ਤੁਸੀਂ ਦੇਖ ਸਕਦੇ ਹੋ ਮੋਮੋਸ ਤਿਆਰ ਹੁੰਦੇ, ਵਾਓ ਸੁਪਰ, ਮੈਂ ਜ਼ਿਆਦਾ ਨਹੀਂ ਕੁੱਲਣਾ ਕਿ ਕਿਸ ਚੀਜ਼ ਨਾਲ ਪਾਉਂਦੇ ਨੇ। भैया हम पहले 2-3 साल पहले आए थे यहाँ पे, तो यहाँ पे एक लेडी थी वो मोमोज लगाती थी। हाँ। अच्छा, आपकी सिस्टर थी वो? वाओ।
क्योंकि हमने हमेशा उनके मोमोज ही खाए उनसे लेके, और होप्स उनके मोमोज ही बेस्ट थे, तो आपके टेस्ट वही रहेगा, टेस्ट वही मिलेगा। और किस्मत देखो, और वो दीदी कहाँ पे रहेगा अभी, वो शादी करके मैरिज हो गई उनकी, अब बच्चे भी हो गए। अच्छा, मैरिज के बाद बच्चे भी हो गए। चलो कंग्रेचुलेशन, बहुत बहुत आप दीदी को हमारी तरफ से बहुत कंग्रेट्स बोलना, और क्योंकि हम 3-4 बार आए हैं तो हमेशा उनके पास रुक के खाए हैं। बिल्कुल। चलो दीदी ने तो भैया से, हाँ हमें मोमोज वैसे ही मिल रहे हैं। मोमोज सर वही, और इसको कहते हैं किस्मत, वो नहीं मिले तो भाई मिला अचानक से। बिल्कुल बिल्कुल। ओके भैया, थैंक यू।